लोग समय देने के ये फनकार है भी बन गए। कभी तो कार नहीं थी ना, ते असी तीन दिन रोटी नहीं खाते। उन्होंने लहद आखिरी लम्हे तक वेखते रहे जो वो इटा जोड़ते रहे ना इस तरह करके। हाँ। सो अपनी स्ट्रगल तो सुनाओ कि किस तरह इस फील्ड की तकलीफ की फाके की परेशानी है और किस तरह का सफर गुजरे है, उदे ते थोड़ी जी रोशनी पाओ। एक ड्रामा जान लगा जड़ां ले। अच्छा। वो टीम बनी है सारी जना उदे चो उन्होंने मैं क्या मैनू यार रखो तुसी। हां उन्होंने कहा क्या करेगा, अच्छा चल आ जा तू ही है उधर रोड बना दे करके पागल ज्यादा ये वही करके कुछ सब्जी बेच दे कर दे बना के लेके नाल उठे गए तो बड़ा सारा कार उठे हैं उन्होंने बाहर मंजे मंजे डाहतिया बेड़े च असी एक रात गुजारी। अगले दिन ड्रामा सैनमे में वो ड्रामा तैयार हो गया, शो होया किता कुता जी, बड़ा अच्छा शो जी, लोग आए। पहली जिंदगी दी तुहाडी पहली परफॉर्मेंस। हाँ प्रोफेशनल। हाँ तो वो एक दिन हो गया, दूजे दिन आया तो अभी क्या वो पैसे पुसे तो दो प्रोड्यूसर ने क्या। हाँ इतवार में देंगे, इतवार में वो इतवार से दोवें शो हुए तो पैसे लेके नस गया भाई। ठीक है उदो ऐसा ही होंदा। ठीक है वो नस गया तो असी सारे वेख रहे हैं वो सर्गी का टाइम हो गया। उतो मालक मकान कह रहा है कि वो यार थोड़ा ड्रामा बंद हो गया तो तुम जाओ इतों है। अच्छा जी असं जाइए। सारे अपने अपने बैग फड़े हूँ की करिए, किराए को नहीं है कोई। वो एक बस वाले गल की थी जिन्हें को गया दो तीन को किराया उन्हें देता तो वो जिन्हें को नहीं है वो कंडक्टर कहना तू छाते बह जाओ। फिर हूँ जड़ा आने तो असं छाते बह गए। हूँ चार दिन गुजर गए ने घर मैं कह के गया ड्रामा करो मैं जब छाते बैठा धूड़ा उड़िया ने ठीक है तो घर आए हैं न्याजी अड्डे तो पैदल टुरदे हुए हैं जी उदो न्याजी अड्डा नवा नवा बनिया से एवं बस घर आए तो मैं दरवाजा खड़काया तो मेरे कन्न च आवाज आई मेरी भैन की कि अम्मी मिठा आ गया। मैं घर गया दरवाजा खोलिया मेरी भैन जप्पी पा के मिली डर रोन लग पी। मैं की होया कहीं तू घर नहीं सी ना ते असी तीन दिन रोटी नहीं खाते। सो उस दिन तो मैं एक आदत बना ली कि करो जो भी जाने ग्रोसरी आस्ते तो मैं या बाजार वैसे जाइए तो जड़ी चीज़ नहीं भी लैनी वो मैं कह लग पैना अपनी वाइफ नू बच्चों नू ऐ भी ले लो यार ऐ भी ले लो घर पे ही खराब थे लोग। मैं क्या तुसी ले लो वो कहने रहेंगे नहीं लैनी यार मैनू तसल्ली होगी कि घर कोई हैगा तो सही ना। हाँ एक वक्त सी कि तुसी घर सन पैसे नहीं सन हूँ अल्लाह पाक ने करम किया तो वो ठीक है रीझ ला दे। लोग समझते हैं कि ये फनकार एवं बन गए। हाँ इंज नहीं बनते फनकार इस तरह नहीं बनते बड़ी स्ट्रगल बड़े फाके नाम जो अल्लाह का ही नाम है बेशक। और जिस तरह ना पंजाबी का एक शेर है कि दान दईए जे लखां जगराते आ दा अल्लाह ते फिर किते जाके एक फनकार बनता। बिल्कुल जी ते ए जड़ी स्ट्रगल तपस्या जड़ी इंसान फनकार एक करता है। अच्छा लोग ये समझते हैं कि अज अगर शनाख्त वाले पास जो आता ना बंदा देखे ए पता नहीं यार नवा आया यार को बंदा नवा लेकिन ये नहीं पता होंगे कि पिछले 30-30 साल पिछले 20-20 साल जिस तरह के इफ्तिखार ठाकुर साहब जो आए ने आके वो झूठ बोलता है मारता हिट हुए ने लेकिन उसके पीछे एक इफ्तिखार ठाकुर साहब की सफर है एक स्ट्रगल है। बिल्कुल इसे तरह ये कि ताड़ी अहमियत ये ताड़ी स्ट्रगल सुन के समझ आ रही है कि किस तरह दान दिते ने ते वो स्ट्रगल दे विचो। अच्छा इस स्ट्रगल दे विचो हुंदे हुंदे तुसी कामयाबी दा पहला जीना की सी ताड़ा। वो इस तरह के मैं ओपनर थिएटर ड्रामा कर रहा था पहाड़ी ते जी ਉਹ ਡਰਾਮਾ ਜਿਹੜਾ ਸੀ ਨਾ ਉਹ ਜਵੇਦ ਹਸਨ ਸਾਹਿਬ ਦਾ ਸੀ ਅੱਲਾਹ ਬਖਸ਼ੇ ਅੱਲਾਹ ਬਖਸ਼ੇ ਤੇ ਉਹਨਾਂ ਨੇ ਨਾ ਮੈਂ ਡਰਾਮਾ ਕਰ ਰਿਹਾ ਚੌਕੀਦਾਰ ਬਣਿਆ ਤੋ ਸੀਨ ਹੁੰਦਾ ਰਾਤ ਨੂੰ ਡਾਕੂ ਆਉਂਦੇ ਨੇ ਤੋ ਆ ਕੇ ਚੌਕੀਦਾਰ ਮਾਰਦੇ ਨੇ ਟੋਕੀ ਚੌਕੀਦਾਰ ਬੇਹੋਸ਼ ਹੋ ਜਾਂਦਾ ਉਹ ਅਗਲੇ ਦਿਨ ਲੜਕੀ ਦੀ ਸ਼ਾਦੀ ਹੁੰਦੀ ਉਸ ਕਾਰ 'ਚ ਤੋ ਉਹਦਾ ਜੇਬ ਸਾਰਾ ਲੁੱਟ ਕੇ ਲੈ ਜਾਂਦੇ ਨੇ ਇਸ ਤਰ੍ਹਾਂ ਦਾ ਸੀਨ ਸੀ ਉਹ ਹੁਣ ਮੈਂ ਚੌਕੀਦਾਰ ਬਣਿਆ ਡਾਕੂ ਆਏ ਨੇ ਉਹ ਤੋਂ ਡਾਕੂਆਂ 'ਚ ਇੱਕ ਮੁੰਡਾ ਨਵਾਂ ਜਿਹਾ ਸੀ ਤੇ ਉਹ ਡੰਡੇ ਮਾਰਦੇ ਨੇ ਤੇ ਮੈਂ ਡਿੱਗ ਪੈਂਦਾ ਤੇ ਇਸ ਤਰ੍ਹਾਂ ਉਹ ਜਿਹੜਾ ਨਵਾਂ ਮੁੰਡਾ ਸੀ ਨਾ ਉਹਨੇ ਇੱਕ ਦਿਨ ਸੱਚੀ ਉੱਚੀ ਡੰਡਾ ਮਾਰਿਆ ਮੇਰੇ ਸਿਰ 'ਚ ਮੇਰਾ ਸਿਰ ਪੱਟ ਗਿਆ ਉਹ ਖੂਨ ਵਗਣ ਲੱਗ ਪਿਆ ਮੈਂ ਰੋਣ ਲੱਗ ਪਿਆ ਮੈਂ ਕਿਹਾ ਭਾਜੀ ਇਹ ਕੀ ਹੋਇਆ ਹੈਂ ਅਤੇ ਜਵੇਦ ਹਸਨ ਸਾਹਿਬ ਉਹਨਾਂ ਨੇ ਮੈਨੂੰ ਬੜਾ ਪਿਆਰ ਕੀਤਾ ਮੈਨੂੰ ਪੱਟੀ ਪੁੱਟੀ ਕਰਵਾਈ ਅਤੇ ਮੈਨੂੰ ਕਹਿੰਦੇ ਪੁੱਤਰ ਇਹ ਬੇਮੁਰਾਦ ਨੇ ਇੱਥੇ ਫਿਰਦੇ ਰਹਿਣਗੇ ਤੂੰ ਫਿਲਮ ਸਟਾਰ ਬਣੇਗਾ ਤੈਨੂੰ ਮੈਂ ਫਿਲਮ 'ਚ ਲੈ ਕੇ ਜਾਵਾਂਗਾ ਚੁੱਪ ਕਰ ਜਾ ਮੇਰਾ ਪੁੱਤਰ। ਅੱਛਾ ਉਹਨਾਂ ਦੀ ਫਿਲਮ ਉਹਨਾਂ ਦਿਨਾਂ 'ਚ ਬਣ ਰਹੀ ਸੀ ਬਾਜ਼ਾਰ ਬੰਦ ਕਰੋ
हाँ उन्होंने फिल्म जावेद हसन साहब ने फिल्म दे राइटर डायरेक्टर और बड़े अच्छे आर्टिस्ट भी सुल्तान अली साहब दे बिल्कुल वो डुप्लीकेट ही लगते सन बड़े हम शक्ल सन और बशीरा इन ट्रबल जिहड़ा कि एक मारूफ स्टेज ड्रामा है ओदे वो राइटर और एक्टर भी सन जी। ओ उन्होंने मेनू जनाब भाई तारक जावेद जी अल्लाह बख्शे नाल सन उस फिल्म विच ते ओ गीत उन्होंने लिख रहे ड्रामे तो बाद मेनू बारी स्टूडियो लेके आए उथे अगे ख्वाजा परवेज साहब गीत लिख रहे हाँ बड़े आई करके ऐनक लाई कहीं चौक बैठे ने इधर हारमोनियम पे गाना बन रहा है इंज करके उन्होंने देखे ख्वाजा साहब ने ख्वाजा साहब भी मैं सदके जावा अल्लाह जन्नत मैं कहना वो दिन जाए तो ना दे इंतकाल तक इंज रहे ने जिथे मिले ने क्या बात उन्होंने मेनू उस टाइम वड्या नी इज्जत दी सर फनकार भी शायर भी वड्डे हो इंसान भी वड्डे हो क्या बात ते ओ जनाब ओ मेनू बड़ा प्यार कीता ते ओवें मेनू पट्टी पट्टी लगी सिर दे ਉਹ ਕਹਿੰਦੇ ਇਹ ਕੀ ਆਏ ਸ਼ੂਟਿੰਗ ਤੋਂ ਆਏ ਉਹ ਕਹਿੰਦੇ ਨਹੀਂ ਇਹ ਡਰਾਮੇ ਚੇਂਜ ਹੋ ਗਿਆ ਯਾਰ ਇਹਨੂੰ ਮੁੰਡੇ ਡੰਡਾ ਮਾਰੇ ਤੇ ਸਿਰ ਫੜ ਤੋ ਕਹਿੰਦੇ ਯਾਰ ਕੋਈ ਗੱਲ ਨਹੀਂ ਪੁੱਤਰ ਫਿਰ ਕੀ ਆਇਆ ਕੰਮ ਕਰਨਾ ਹੈ ਤੂੰ ਇੱਥੇ ਗੱਲ ਲਿਖੋ ਜੀ ਸੀਨ ਇਹਦੇ ਉਹਨਾਂ ਨੇ ਨਾ ਛੋਟੇ ਛੋਟੇ ਤਿੰਨ ਸੀਨ ਲਿਖੇ ਠੀਕ ਮੈਂ ਤੇ ਰੈਂਬੋ ਸਾਹਿਬ ਉਸਤਾਦ ਸ਼ਿਕਰਤ ਬਣੀ ਰੈਂਬੋ ਸਾਹਿਬ ਨਾਲ ਪਹਿਲੀ ਮੁਲਾਕਾਤ ਮੇਰੀ ਠੀਕ 95 ਦੀ ਗੱਲ ਹੈ ਜੀ ਤੇ ਹੁਣ ਆ ਗੱਲਬਾਤ ਹੋ ਰਹੀ ਸੀਨ ਉਹ ਮੈਂ ਪੂਰੀ ਟਿੰਡ ਕਰਾਈ ਹੋਈ ਹੈ ਗਲੇ 'ਚ ਰੁਮਾਲ ਬੰਨਿਆ ਹੋਇਆ ਹੈ ਹੈ ਲਾਲ ਰੁਮਾਲ ਪੀਲੀ ਸ਼ਰਟ ਪੂਰਾ ਕਲਰਫੁੱਲ ਜਿਹਾ ਹੋ ਕੇ ਨਾ ਆ ਗਿਆ ਉਹ ਹੁਣ ਸੀਨ ਮੇਰੇ ਤੋਂ ਸ਼ੁਰੂ ਹੁੰਦਾ ਹੈ ਅਤੇ ਮੈਂ ਕਹਿੰਦਾ ਉਸਤਾਦ ਅਸੀਂ ਸਾਲਗਿਰਾ ਕਿੱਥੇ ਮਨਾਵਾਂਗੇ ਅਤੇ ਉਹ ਅੱਗੋਂ ਕਹਿਣਾ ਸੀ ਰੈਂਬੋ ਸਾਹਿਬ ਨੇ ਉੱਥੇ ਮਨਾਵਾਂਗੇ ਜਿੱਥੇ ਦਿਨ ਸੌਂਦੇ ਅਤੇ ਰਾਤਾਂ ਜਾਗਦੀਆਂ ਨੇ ਅੱਛਾ ਹਾਂ ਰੈਂਬੋ ਸਾਹਿਬ ਕਹਿਣਾ ਸੀ ਠੀਕ ਹੁਣ ਮੈਂ ਉਹਨਾਂ ਨੇ ਐਕਸ਼ਨ ਕਿਹਾ ਤਾਂ ਮੈਂ ਜਿਵੇਂ ਡਾਇਲੋਗ ਬੋਲਿਆ ਤਾਂ ਅੱਗੋਂ ਰੈਂਬੋ ਸਾਹਿਬ ਚੁੱਪ ਕਰ ਗਏ ਨੇ ਆਪਣਾ ਡਾਇਲੋਗ ਨਹੀਂ ਬੋਲ ਰਿਹਾ ਅਤੇ ਮੈਨੂੰ ਵੇਖ ਹੀ ਜਾ ਰਹੇ ਨੇ ਤੇ ਮੈਂ ਕਿਹਾ ਉਸਤਾਦ ਅਸੀਂ ਇਹ ਸਾਲਗਿਰਾ ਕਿੱਥੇ ਮਨਾਵਾਂਗੇ ਕਿੱਥੇ ਮਨਾਵਾਂਗੇ ਤੂੰ ਮੈਨੂੰ ਵੇਖੀ ਜਾ ਰਿਹਾ ਮੈਂ ਕਿਹਾ ਹਾਂ ਇਹ ਅਸੀਂ ਉੱਥੇ ਮਨਾਵਾਂਗੇ ਜਿੱਥੇ ਦਿਨ ਸੌਂਦੇ ਤੇ ਰਾਤਾਂ ਜਾਗਦੀਆਂ ਨੇ ਨੰਦੇ ਡੰਡੇ ਅੱਛਾ ਰੈਂਬੋ ਵੀ ਕਹਿੰਦਾ ਉਹਨਾਂ ਕਹਿੰਦਾ ਗਿੱਲਾ ਸਾਹਿਬ ਕਿੱਥੇ ਹੋਗੇ ਉਹ ਸੀਨ ਕੱਟ ਹੋਇਆ ਤੇ ਉਹ ਮੈਨੂੰ ਜੱਫੀ ਪਾ ਕਹਿੰਦੇ ਜਿਵੇਂ ਦੱਸ ਸਾਹਿਬ ਉਹ ਕਿੱਥੋਂ ਫੜ ਕੇ ਲੈਣ ਉਹ ਮੈਂ ਸੀਨ ਹੀ ਭੁੱਲ ਗਿਆ ਵਾਂ ਮੈਂ ਆਪਣੀ ਲੈਣਾ ਹੀ ਛੱਡ ਦਿੱਤੀ ਓਏ ਯਾਰ ਵਾਹ ਵਾਹ ਬਹੁਤ ਪੂਰਾ ਪੂਰਾ ਗੱਲ ਕਰ ਰਿਹਾ ਹਾਂ ਮੈਂ ਕਹਿਣਾ ਹੁੰਦਾ ਸਾ ਲੈਂਬੋ ਨੂੰ ਕਿ ਵੀ ਤੇਰੇ ਚ ਨਾ ਜਿਹੜਾ ਕੰਮ ਦੇ ਵਿੱਚ ਨਾ ਦੋ ਫਨਕਾਰ ਨਜ਼ਰ ਆਉਂਦੇ ਨੇ ਰੰਗੀਲਾ ਸਾਹਿਬ ਔਰ ਮਨਵਰ ਸਾਹਿਬ ਨੂੰ ਮਿਕਸ ਕਰਦੇ ਹੋ ਨਾ ਤੇ ਉਹ ਲੈਂਬੋ ਬਣਦਾ ਹੈ ਆਹਾਂ ਤੇ ਉਹ ਵਾਕਈ ਉਹਨਾਂ ਕੋ ਬਹੁਤ ਜ਼ਿਆਦਾ ਇਨਸਪਾਇਰ ਸੀ ਤੇ ਉਹਦਾ ਲੈਣਾ ਭੁੱਲਣਾ ਬਣਦਾ ਸੀ ਹਾਂਜੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹ ਸਾਡਾ ਉਸੇ ਤਰ੍ਹਾਂ ਹੀ ਪਿਆਰ ਮਾਸ਼ਾਅੱਲਾ ਮਤਲਬ ਜਦੋਂ ਮੈਂ ਪਹਿਲੀ ਦਫਾ ਗੱਡੀ ਲਈ ਤੇ ਮੈਂ ਲੈ ਕੇ ਗਿਆ ਘਰ ਅਫਜ਼ਲ ਭਾਈ ਦੇ ਮੈਂ ਬੈਲ ਦਿੱਤੀ ਤੇ ਮੈਂ ਚੌਕੀਦਾਰ ਨੂੰ ਕਿਹਾ ਉਹਨਾਂ ਨੂੰ ਦੱਸ ਅਫਜ਼ਲ ਭਾਈ ਉਹਨਾਂ ਦੱਸਿਆ ਤੇ ਕਹਿੰਦੇ ਠੀਕ ਹੈ ਉਹਨੂੰ ਕਹਿ ਆ ਜਾਏ ਮੈਂ ਕਿਹਾ ਉਹਨਾਂ ਨੂੰ ਕਹਿ ਤੁਸੀਂ ਆਓ ਕਹਿੰਦਾ ਹੈ ਤੇ ਬਾਹਰ ਆਇਆ ਹੋਇਆ ਕਰਕੇ ਬਣਿਆਨ ਭਾਈ ਕਿਉਂ ਹੈ ਮੈਂ ਕਿਹਾ ਉੱਧਰ ਤੇ ਵੇਖੋ ਓਏ ਵੈਰੀ ਗੁੱਡ ਹੈ ਜ਼ਬਰਦਸਤ ਉਵੇਂ ਹੀ ਗੱਡੀ 'ਚ ਬਹਿ ਗਏ ਮੈਂ ਗੱਡੀ 'ਚ ਵੀ ਪਵਾਂਗਾ ਹੈ ਪਰ ਅਜ਼ਰ ਹੈ ਠੀਕ ਹੈ ਅੱਲਾਹ ਤੈਨੂੰ ਉਸ ਤੋਂ ਵੱਡੀ ਵੀ ਦੇਣੀ ਗੱਡੀ ਬੋਲਣ ਨੇ ਵੱਡੀ ਕੀਤੀ ਜਦੋਂ ਅਸੀਂ ਮਤਲਬ 93 'ਚ ਲਾਹੌਰ ਆ ਗਏ ਨਾ ਤੇ ਫਿਰ ਮੈਂ ਨਾਲ ਨਾਲ ਸਟੂਡੀਓ ਚਲੇ ਜਾਣਾ ਕਰਨ ਜੀ ਤੇ ਅੰਦਰ ਕੋਈ ਜਾਣ ਨਹੀਂ ਸੀ ਦਿੰਦਾ ਮਗਰ ਉਹ ਬੜਾ ਕਰ ਕਰਾ ਕੇ ਨਾ ਐਵੇਂ ਗੱਲਾਂ ਬਾਤਾਂ ਕਿਸੇ ਨਾਲ ਖਲੋ ਕੇ ਤੇ ਉਹ ਐਵੇਂ ਕਿਸੇ ਨੂੰ ਕਹਿ ਦਿੰਦੇ ਤੂੰ ਕਿਸੇ ਨੇ ਮਿਹਰਬਾਨੀ ਕਰਨੀ ਅੰਦਰ ਲੈ ਜਾਣਾ ਕਿਸੇ ਫਾਈਟਰ ਫੂਟਰ ਸਾਰੇ ਸ਼ੇਰ ਖਾਂ ਪਾਨਾ ਵਾਲਾ ਜੇ ਉਹ ਇਹ ਉਦੋਂ ਤੋਂ ਜਾਣਦੇ ਮੈਨੂੰ ਉਹ ਮੇਰੇ ਜ਼ਿਹਨ 'ਚ ਸੀ ਇਹ ਸਾਰਾ ਕੁਛ ਉਹ ਕਰਦੇ ਰਹਿਣਾ ਇੱਕ ਦਫਾ ਮੈਂ ਸਟੂਡੀਓ ਦੇ ਗੇਟ 'ਤੇ ਖਲੋਤਾ ਉਮਰ ਸ਼ਰੀਫ ਸਾਹਿਬ ਨਵੇਂ ਨਵੇਂ ਫਿਲਮਾਂ 'ਚ ਆਏ ਤੇ ਉਹ ਉਮਰ ਸ਼ਰੀਫ ਸਾਹਿਬ ਆਏ ਨੇ ਤਾਂ ਉਹਨਾਂ ਆ ਕੇ ਗੱਡੀ ਖਿਲਾਰ ਦਿੱਤੀ ਮੈਨੂੰ ਵੇਖਿਆ ਅਬੇ ਯਹਾਂ ਖੜੇ ਹੋ ਮੈਂ ਕਿਹਾ ਯਹਾਂ ਖੜੇ ਹੋ ਮੈਂ ਕਿਹਾ ਹਾਂਜੀ ਚਲੋ ਬੈਠੋ ਗਾੜੀ ਮੈਂ ਆਓ ਅੰਦਰ ਕੀ ਯਾਰ ਉਮਰ ਸ਼ਰੀਫ ਸਾਹਿਬ ਹੈ ਅੱਛਾ ਯਾਨੀ ਕਿ ਉਸ ਵੇਲੇ ਤੁਹਾਡੀ ਕੋਈ ਮੁਲਾਕਾਤ ਕੋਈ ਮੁਲਾਕਾਤ ਹੋਈ ਨਹੀਂ ਅਬੇ ਬੈਠੋ ਬੈਠੋ ਅੱਛਾ ਬੈਠੋ ਉਹਨਾਂ ਨੇ ਦੇਖ ਲਿਆ ਆ ਮੈਂ ਬਿਠਾਇਆ ਗੱਡੀ 'ਚ ਅੰਦਰ ਲੈ ਗਏ ਹੁਣ ਮੈਂ ਉਹਨਾਂ ਨੂੰ ਵੇਖ ਰਿਹਾ ਤੇ ਮੈਨੂੰ ਕਹਿੰਦੇ ਆਓ ਅੰਦਰ ਸਿੱਧਾ ਦਫ਼ਤਰ ਲੈ ਗਏ ਅੱਛਾ ਮੈਨੂੰ ਸਟੂਡੀਓ ਦਫ਼ਤਰ ਉਹਨਾਂ ਦਾ ਲੈ ਗਏ ਤੇ ਉਹ ਆਪਣੇ ਉਹ ਮੁਲਾਜ਼ਮ ਨੂੰ ਕਹਿੰਦੇ ਨੇ ਅਬੇ ਦੇਖੋ ਰੰਗੀਲਾ ਸਾਹਿਬ ਕਾ ਬੈਠਾ ਹੈ ਬਾਹਰ ਖੜਾ ਹੋਇਆ ਤਾ ਮੈਨੇ ਕਿਹਾ ਅੰਦਰ ਆ ਜਾਓ ਮੈਂ ਕਿਹਾ ਕੀ ਹੋਇਆ ਯਾਰ ਤੇ ਮੈਨੂੰ ਕਹਿੰਦੇ ਆਪ ਰੰਗੀਲਾ ਸਾਹਿਬ ਦੇ ਬੇਟੇ ਹੈ ਨਾ ਮੈਂ ਕਿਹਾ ਨਹੀਂ ਹੈ ਬਕਵਾਸ ਕਰ ਰਹੇ ਹੋ ਜੁੜੋ ਲੜੇ ਹੋ ਘਰ ਮੈਂ ਜੜਾ ਹੋਇਆ ਕੋਈ ਖਰਚਾ ਵਰਚਾ ਨਹੀਂ ਨਾ ਦਿਆ ਇਸ ਲਈ ਕਹਿ ਰਹੇ ਹੋ ਤੁਮ ਵੀ ਗਲੇ ਕੇ ਬੱਚੇ ਹੋ ਤੁਮ ਗਲੇ ਹੀ ਹੋ ਤੁਮ ਕਦੋਂ ਕੀ ਤਰ੍ਹਾਂ ਬਾਤੇਂ ਕਰ ਰਹੇ ਹੋ ਤੁਮ ਬਿਲਕੁਲ ਮੈਨੂੰ ਨਜ਼ਰ ਆ ਰਿਹਾ ਝੂਠ ਕਿਉਂ ਬੋਲ ਰਹੇ ਹੋ ਮੈਂ ਕਿਹਾ ਭਜਨ ਮੈਂ ਉਹਨਾਂ ਬੇਟਾ ਨਹੀਂ ਨਹੀਂ ਉਹ ਮੁਲਾਜ਼ਮਾਂ ਨੂੰ ਬੁਲਾ ਲਿਆ ਬਾਕੀਆਂ ਨੂੰ ਹੈ ਦੇਖੋ ਉਹ ਕਹਿੰਦੇ ਹਾਂਜੀ ਲੱਗ ਰਿਹਾ ਪਰ ਇਹ ਅਸੀਂ ਨੂੰ ਪਹਿਲੇ ਕਦੇ ਨਹੀਂ ਵੇਖਿਆ ਠੀਕ ਹੈ
ਹੁਣ ਅਗਰ ਨੀਲਾ ਸਾਹਿਬ ਦੇ ਬੱਚੇ ਆਉਂਦੇ ਹੀ ਰਹਿੰਦੇ ਨੇ ਸਟੂਡੀਓ ਤੇ ਇਹਨੂੰ ਨਹੀਂ ਕਹੇ ਉਹ ਉਹਨੂੰ ਕਹਿੰਦੇ ਇਹ ਤਾਂ ਹੈਰਾਨ ਕਰਦੀ ਹੈ ਆਓ ਆਪਣੇ ਪਰਸਨਲ ਕਮਰੇ ਕਮਰੇ ਦੇ ਪਿੱਛੇ ਕਮਰਾ ਹੁੰਦਾ ਤੂੰ ਅੱਛਾ ਤੂੰ ਏ ਸੀ ਛੇਤੀ ਲਾਇਆ ਮੈਨੂੰ ਬਿਠਾਇਆ ਅੱਛਾ ਕਿਆ ਖਾਓਗੇ ਕਿਆ ਮੈਂ ਕਹਿੰਦਾ ਕੁਛ ਨਹੀਂ ਨਹੀਂ ਕੁਛ ਉਹ ਜਾ ਪਾਣੀ ਪਾਣੀ ਲੈ ਕੇ ਆਓ ਉਹ ਮਿਲਕਸ਼ੇਕ ਲੈ ਕੇ ਆ ਗਿਆ ਮੈਨੂੰ ਪੁੱਛਣ ਲੱਗ ਪੈਣੇ ਹੌਲੀ ਹੌਲੀ ਤੇ ਫਿਰ ਮੈਨੇ ਸਾਰਾ ਬਤਾਇਆ ਕਿ ਇਸ ਤਰ੍ਹਾਂ ਹੂੰ ਮੈਂ ਆਪ ਮਿਲਣਾ ਚਾਹਤੇ ਉਨਸੇ ਮੈਂ ਕਿਹਾ ਹਾਂ ਮੈਨੇ ਮਿਲਣਾ ਹੈ ਉਨਕੋ ਮੁਝੇ ਅੱਛੇ ਲਗਤੇ ਹੈ ਅੱਛਾ ਚਲੋ ਆਪਕੋ ਮਿਲਾਤੇ ਹੈ ਉਹਨਾਂ ਨੇ ਫਿਰ ਬਾਬਾ ਜੀ ਨੂੰ ਦੱਸਿਆ ਕਿ ਲੜਕਾ ਆਏਗਾ ਤੁਹਾਨੂੰ ਮਿਲਣ ਔਰ ਉਹ ਭੁੱਲ ਗਏ ਨੇ ਉਹਨਾਂ ਨੂੰ ਦੱਸਿਆ ਕਿ ਉਹ ਆਏਗਾ ਮਿਲਣ ਉਹਨੂੰ ਕਹਿ ਦਿੱਤਾ ਨੇ ਉਮਰ ਸ਼ੀਰ ਸਾਹਿਬ ਨੂੰ ਕਿਹਾ ਹਾਂ ਹਾਂ ਠੀਕ ਹੈ ਪਹਿਲੀ ਤੀ ਉਹਨੂੰ ਕੋਈ ਗੱਲ ਨਹੀਂ ਸਭ ਨਾਲ ਬਾਤ ਪੱਕੀ ਚੱਟੀ ਲਗਾ ਅੱਛਾ ਫਿਰ ਮੈਂ ਗਿਆ 3 ਵਜੇ ਦਾ ਟਾਈਮ ਤੇ ਉਹ ਸੁੱਤੇ ਪਏ ਨੇ ਉੱਠੇ ਹੀ ਨਹੀਂ ਅੱਛਾ ਤੋ ਚਾਚਾ ਚਬੀਲਾ ਹੁੰਦੇ ਸਨ ਘਰ ਉਹਨਾਂ ਨੇ ਕਿਹਾ ਉਹ ਤਾਂ ਆਪਣੀ ਮਰਜ਼ੀ ਸੇ ਉਠੇਗੇ ਆਪ ਇੰਤਜ਼ਾਰ ਕਰ ਸਕਦੇ ਹੋ ਕਰੋ ਸ਼ਾਮ 7 ਵਜੇ ਗਏ ਨੇ ਨਹੀਂ ਉਹ ਆ ਤੇ ਉਹ ਬਾਅਦ ਥੋੜੀ ਦੇਰ ਬਾਅਦ ਆਵਾਜ਼ ਆਈ ਮੇਰੇ ਕੰਨਾਂ 'ਚ ਬਾਤ ਸੁਣੋ ਅਰੇ ਕਹਾਂ ਹੋ ਉਹ ਚਾਚਾ ਉੱਠ ਗਏ ਨੇ ਉਹਨੇ ਆ ਦੱਸ ਲਿਆ ਉਹਨਾਂ ਨੂੰ ਅੱਛਾ ਉਹਨੂੰ ਉੱਠਣ ਤੋਂ ਨਾ ਜਾ ਕੇ ਦੱਸਿਆ ਤੁਹਾਨੂੰ ਉਤੋਂ ਆਵਾਜ਼ ਆ ਰਹੀ ਹੈ ये कोई अखबार वाला है कोई टीवी की तरफ से आया है या कोई इमदादी ग्रुप है ये कौन शख्स है वो कहते नहीं पता नहीं वो कहते उमर शरीफ भेजे है उमर शरीफ कराची वाला हाँ लेके आओ इन उमर लेके गए ने तो ऐसा बैठे ने ऐसा तो मैं क्या अस्सलाम वालेकुम हाँ जी वालेकुम अस्सलाम ਤਸ਼ਰੀਫ ਰੱਖੀ ਅੱਛਾ ਮੈਂ ਬੈਠਾ ਮੈਨੂੰ ਵੇਖ ਰਹੇ ਨੇ ਆਵਾਜ਼ ਦਿੱਤੀ ਵੱਡੀ ਅੰਮਾ ਨੂੰ ਨਾ ਆ ਮੁਮਤਾਜ਼ ਬੇਗਮ ਅੱਛਾ ਉਹ ਵੱਡੀ ਅੰਮਾ ਹਾਂ ਵਾਈਫ ਉਹਨਾਂ ਦੀ ਉਹ ਆ ਕਹਿੰਦੀ ਜੀ ਸ਼ਿਰਾਗਾ ਹਾਂ ਐ ਵੇਖ ਕੋਈ ਕੌਣ ਹੈ ਹਾਂ ਵੇ ਮੇਰਾ ਮੂੰਹ ਲੈ ਕੇ ਆ ਗਿਆ ਕਹਿੰਦੇ ਵਾਹ ਵਾਹ ਅੱਲਾ ਨੇ ਮੇਰੀ ਜ਼ਿੰਦਗੀ ਇਹਨੀ ਸ਼ਕਲ ਹੀ ਰਿਪੀਟ ਕਰ ਦਿੱਤੀ ਹੈ ਵੇਖ ਮੈਂ ਜੀ ਹੁੰਦਾ ਸਾਂ ਬਹੁਤ ਅੱਛਾ ਇਹ ਕੁਝ ਕਰਨਾ ਚਾਹਤਾ ਹੈ ਹਾਂ ਇਹ ਕਰੇਗਾ ਦੇਖਣਾ ਮੈਂ ਦੇਗਾ ਉਨਕੀ ਬਾਤਾਂ ਉਹ ਦੁਆਏ ਥੀ ਭਾਈ ਜਾਨ ਹਾਂ ਹਾਂ ਬੇਸ਼ੱਕ ਬੇਸ਼ੱਕ ਕਿ ਲੋਗੋ ਕੋ ਉਨਸੇ ਬਾਤ ਕਰਤੇ ਨਾ ਜੀ ਪੁੱਛਣਾ ਪੜਤਾ ਥਾ ਔਰ ਮੈਂ ਵੋ ਥਾ ਕਿ ਜੋ ਸੱਚੀ ਮੁੱਚੀ ਇਹ ਐਸੇ ਬੈਠੇ ਹੈ ਨਾ ਤੋ ਮੈਂ ਇਧਰ ਆ ਕੇ ਬੈਠ ਗਿਆ ਇਹ ਕਿਧਰ ਟਾਂਗ ਕਿਧਰ ਕਰਕੇ ਨਾ ਤੋ ਮੇਰੇ ਗਰਦਨ ਤੇ ਐਸੇ ਕਰ ਲਿਆ ਆਹ बयक वक्त फिल्म दे राइटर भी ने डायरेक्टर भी ने प्रोड्यूसर भी ने नगमा निगार भी ने गुलूकार भी ने म्यूजिक डायरेक्टर भी ने स्टोरी राइटर ओ अपना खुद एज एन एक्टर हीरो भी ने ਤੇ ਮੇਰਾ ਨਹੀਂ ਖਿਆਲ ਹੈਗਾ ਕਿ ਇੰਨੇ ਕ੍ਰੈਡਿਟਸ ਲੈ ਕੇ ਇੱਕ ਬੰਦੇ ਨੇ ਫਿਰ ਇੱਕ ਪ੍ਰੋਜੈਕਟ ਨਹੀਂ ਬੇਸ਼ੁਮਾਰ ਉਹਨਾਂ ਦੇ ਜਨੂਨੀ ਆਦਮੀ ਜਨੂਨੀ ਆਦਮੀ ਤੇ ਕਿੰਨੇ ਕਾਬਿਲ ਇਨਸਾਨ ਸਨ ਸਰ ਉਹ ਮਤਲਬ ਉਹਨਾਂ ਨਾਲ ਜਦੋਂ ਮੈਂ ਉਹਨਾਂ ਨਾਲ ਮਿਲਿਆ ਨਾ ਯਾਨੀ ਕਿ 94 ਦੀ ਗੱਲ ਹੈ ਠੀਕ ਹੈ ਜੀ 94 ਤੋਂ ਉਹਨਾਂ ਦੇ ਇੰਤਕਾਲ ਤੱਕ ਇਹ ਟਾਈਮ ਗੁਜ਼ਰਿਆ ਹੈ ਉਸ ਤੋਂ ਬਾਅਦ ਮੈਨੂੰ ਲੱਗਾ ਹੈ ਕਿ ਜਿਵੇਂ ਅੱਜ ਹੀ ਮੇਰਾ ਵਾਲਿਦ ਫੌਤ ਹੋਇਆ ਹਾਏ ਹਾਏ ਜਿਹੜੀ ਕਿ ਤੁਹਾਨੂੰ ਬਾਪ ਜੈਸੀ ਸ਼ਫਕਤ ਉਹਨਾਂ ਕੋਲੋਂ ਮਿਲੀ ਓਹੋ ਵਾਹ ਮਤਲਬ ਮੈਂ ਉਹਨਾਂ ਨੂੰ ਲਹਿਦ ਵਿੱਚ ਆਖਰੀ ਲੰਮੇ ਤੱਕ ਵੇਖਦੇ ਰਹੇ ਜਦੋਂ ਉਹ ਇੱਟਾਂ ਜੋੜਦੇ ਰਹੇ ਨਾ ਇਸ ਤਰ੍ਹਾਂ ਕਰਕੇ ਸੋ ਉਹ ਉਸ ਲਈ ਮਾਂ ਵੀ ਯਾਦ ਆਈ ਜੀ ਜੀ ਬਾਪ ਵੀ ਯਾਦ ਆਇਆ ਉਹਨਾਂ ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਝਾਂਕਾਂਗੇ ਯਾਨੀ ਕਿ ਝਾਤੀ ਮਾਰਾਂਗੇ ਅਜ਼ਹਰ ਗਿੱਲਾ ਸਾਹਿਬ ਦੇ ਬਚਪਨ ਨੂੰ ਜਿੱਥੇ ਦੇਖਦੇ ਹਾਂ ਬਚਪਨ 'ਚ ਕੀ ਹਰਕਤਾਂ ਕਰਦੇ ਨੇ ਸਾਡੇ ਨਾਲ ਰਹਿਣਾ ਸਕਰੀਨ 'ਤੇ ਜਿਹੜਾ ਤੁਹਾਨੂੰ ਵੀਡੀਓ ਕਲਿੱਪ ਨਜ਼ਰ ਆ ਰਿਹਾ ਉਹਨੂੰ ਟੱਚ ਕਰੋ ਔਰ ਸਾਡੇ ਦਿਲਾਂ 'ਚ ਆਣ ਬੜੋ ਰੱਬ ਰੱਖਾ।